शिमारू के नए वीडियोस के लिए सब्सक्राइब कीजिए और बेल आइकन को दबाना न भूलें। बेटा मैं थोड़ा डैडी। डैडी आ जाओ डैडी। वाह भाई वाह, मेरी अतिया पढ़ रही हैं। हाँ जी डैडी। मेरा बेटा है, मेरा बच्चा है। डैड तुसी एनी छेती? मैं तो जम्मे भी छेती सीगा। उन दाई कहन लगी भाई सत माह बच्चा बचदा नहीं हुंदा, पर पता नहीं थोड़ी किस्मत करके बच गया मैं। मम्मी किथे है थोड़ी? मम्मी ने किथे जाना है? सारा दिन घर ही तो बैठी रहती है। ओ कहंदे हुंदे है ना के कम दे नकाज दे दुश्मन अनाज दे। कदी मेरे नाल कपड़े तो आए, कदे भांडे मजवाए, कल्ला सब्जियां कटदा रहंदा मैं। ओ कम ऑन डैड, कल दसो की है गल? गल तो बहुत खुशी दी है। जे खुशी वाली गल आ तो रोई को जाने है तुसी? जे किसे परिवार दे चार जिया विच सिर्फ दो जी रह जान ताकि वो भंगड़ा पाऊगा, हाय मैं मर जा। केड़े परिवार दे? अपने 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 अपने। मेरी धीया ने तो चले जाना है, इन्हां वास्ते मैं दो सके भरा लब्बे है। दसो है ना खुशी दी गल? दो सके भरा? पहला कुड़ियां तो पुछ लेंदे तुसी। पुछन दी की लोड़ है मम्मा, दो सके भरा ने, इट्स परफेक्ट। फिर भी फोटो तो देख लो। नो डैड, कोई लोड़ नहीं डैड, तुसी देख ले बस। ओके फिर मैं डन समझा। डन। कौन कहंदा है आजकल दी जनरेशन च संस्कार नहीं है? मेरी धीया वल देखो, फोटुआं देखियां भी नहीं हां कर दित्ती। किन्ना माण वधाया अपने प्यो दा। मैं जरा कपड़े धो के आया। नी तू जट दी बसंत जट ने व्याउणियां, जट दी बसंत जट ने व्याउणियां, जट दी पसंद जट ही व्याऊगा, होर साला भैया लेके जाऊगा। हैरी गैरी। हां जी डैडी। बाहर कारा रोग रोग मुंह च भूकने पसाब सा पुलिस सुंघदी फिरदी आ, कहिंदे दारू पीती आ। मैं कहा आहो, कहिंदे सानू भी पड़ाओ, जाओ। कम दी गल सुनो। दसो। जा के मंगणी विआह दे दिन थोड़े नच लै हरनाम करे, ओए टप लै गुरनाम करे। रिश्ता तय करके आया मैं। मैं तैनूं कहा सी ना यार, डैड दारू पी के जबड़ियां मारदे रहिंदे। ओ सालिओ मैं थोड़े विआह दी गल करके आया, ना के अपने दी। थोड़ी यही शर्त सी ना के विआह लई थोड़ू तो सगियां भैणां चाहीदियां। हां लभतियां। पर डैड इस ते कुड़ियां पसंद करी बैठे आ। करी जाओ, मैं मना करदा। पसंद आ की आ? पसंद आ मैं भी कटरीना नूं करदा। इहदा मतलब इह थोड़ा कटरीना मेरे घरे आ जू, नाले जे अगली आउणा भी चाहू सलमान आउण दऊ। सो अपने केच तुसी मैनू शमशेर नहीं सलमान ही समझो। मैं अपने बचपन दे दोस्त नू जवान दे चुकिया। और डैड थोड़ी जवान दा की है? अड्डी की थोड़ी जवान है, जाने खड़े नू दे के आ जाने हो। कल डॉक्टर मरे गड्डी बैठे भी। जमीन बंजर ते औलाद कंजर, रब किसे नू ना दवे। पर डैड असी कुड़ियां नू दिल दे ही बैठे आ। मैनू कुछ नहीं पता। और पता तां जाई कुड़ियां नू भी नहीं। अरे थोड़े साले सूत ना पताण जलाहे ना ठेंगा ठेंगी। बहुत सुन ली मैं थोड़ी बकवास, हुण मेरी सुनो। कल असी कुड़ियां वेखण जा रहे हां, मतलब जा रहे हैं। Now go to your room। दादा जी किहो जिहा जम्मा साडा बड़ा यार, ना अपील सुनदा ना दलील सुनदा। कोई काम की गल करिए अपने गंजर वंजर लेके बहिंदा। चल चली यार। दीदी एक बारी फोटो देखिए मुंडिया दी। ओहो दो सके भरा ने, होर की चाहिए? पर फिर भी एक बारी देखते हैं ना। मैं क्या जी,
ਲੱਤਾਂ ਤਾਂ ਮੈਂ ਠੀਕ ਘੁੱਟ ਰਿਹਾ ਹਾਂ ਨਾ। ਹੁਣ ਤਾਂ ਤਜਰਬਾ ਹੋ ਗਿਆ ਮੈਨੂੰ ਲੱਤਾਂ ਘੁੱਟਣ ਦਾ। ਤਬੀਅਤ ਕਿੱਦਾਂ ਹੈ ਤੁਹਾਡੀ? ਪੈਰ ਚ ਬਹੁਤ ਦੁਖੀ ਜਾਂਦੇ ਨੇ। ਜੇ ਪੈਰ ਹਿਲਦੇ ਜੁਲਦੇ ਰਹਿਣ ਨਾ ਫੇਰ ਨੀ ਦੁਖਦੇ ਹੁੰਦੇ। ਹਲਾ ਲਿਆ ਕਰੋ ਕਦੇ ਕਦਾਰ ਆਪਣੇ ਹੱਥ ਪੈਰ ਵੀ। ਇੱਥੋਂ ਕੁੱਟੋ, ਪਿੰਨੀਆਂ ਵੀ ਬਹੁਤ ਦੁਖਦੀਆਂ ਨੇ। ਇੱਥੋਂ? ਹਾਂ ਇੱਥੋਂ। ਠੀਕ ਹੈ, ਇੱਥੋਂ ਕੁੱਟ ਦਿੰਦੇ। ਮੂਡ ਕਿੱਦਾਂ ਹੈ ਅੱਜ ਤੁਹਾਡਾ? ਕੀ? ਨਹੀਂ ਨਹੀਂ, ਮੇਰੇ ਕਹਿਣ ਦਾ ਮਤਲਬ ਹੈ ਮੂੰਹ ਕਿੱਦਾਂ ਹੈ ਤੁਹਾਡਾ? ਕੱਲ ਕੌੜਾ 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 ਜਿਹਾ ਸੀ ਨਾ ਕੱਲ, ਅੱਜ ਵੀ ਇਸ ਤਰ੍ਹਾਂ ਹੀ ਹੈ। ਹੋਰ ਕਿੰਨੇ ਕੁ ਦਿਨ ਰਹੇਗਾ ਇਸੇ ਤਰ੍ਹਾਂ? ਸ਼ਾਇਦ ਲਿਆਵਾਂ ਤੁਹਾਡੇ ਵਾਸਤੇ। ਡੈਡ, ਲੱਗਦਾ ਕੁੜੀਆਂ ਆ ਗਈਆਂ। ਠੀਕ ਹੋ ਕੇ ਬੈਠੋ, ਪਰੇ ਹੋ ਕੇ। ਆ ਜਾ ਬੱਚਿਓ, ਆ ਜਾ। ਡੈਡ, ਡੈਡ, ਡੈਡ। ਆ ਦੱਸੋ। ਡੈਡ, ਅਸੀਂ ਮੁੰਡਿਆਂ ਨਾਲ ਵਿਆਹ ਨਹੀਂ ਕਰਾਉਣਾ। ਵਿਆਹ ਤਾਂ ਮੁੰਡਿਆਂ ਨਾਲ ਹੀ ਹੋਣਾ ਹੈ, ਸਾਡੇ ਇੱਥੇ ਕਲਚਰ ਹੀ ਨਹੀਂ ਹੈ ਬਈ ਕੁੜੀਆਂ ਕੁੜੀਆਂ ਨਾਲ ਵਿਆਹ ਕਰਾਉਣ। ਹੋਰ ਜਿਹਦੇ ਨਾਲ ਮਰਜ਼ੀ ਕਰਾ ਦੋ, ਉਹ ਫੋਟੋ ਵਾਲਿਆਂ ਨਾਲ ਨਹੀਂ ਕਰਾਉਣਾ। ਕੋਈ ਖਰਾਬੀ ਹੈ ਫੋਟੋ 'ਚ? ਫੋਟੋ 'ਚ ਕੋਈ ਖਰਾਬੀ ਨਹੀਂ, ਮੁੰਡਿਆਂ 'ਚ ਖਰਾਬੀ ਹੈ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕੁੜੀਆਂ ਨੂੰ ਪੁੱਛ ਲੈਂਦੇ ਤੁਸੀਂ। ਪੁੱਛ ਕੇ ਹੀ ਹਾਂ ਕੀਤੀ ਹੈ ਮੁੰਡੇ ਵਾਲਿਆਂ ਤੋਂ? ਡੈਡ ਪਲੀਜ਼ ਨਾ ਕਰ ਦੋ, ਪਲੀਜ਼। ਇੱਦਾਂ ਕਿੱਦਾਂ ਕਰਦਾ ਮੈਂ ਨਾ? ਸਾਡੀ ਵੀ ਕੋਈ ਇੱਜ਼ਤ ਹੈ, ਮੈਂ ਜ਼ੁਬਾਨ ਦਿੱਤੀ ਹੈ, ਕੱਲ ਦਾ ਟਾਈਮ ਦਿੱਤਾ ਹੈ। ਜਾਓ, ਜਾ ਕੇ ਸੋ ਜਾਓ ਆਪਣੇ ਕਮਰੇ 'ਚ। ਡੈਡ ਪਲੀਜ਼। ਓਏ ਕੋਈ ਪਲੀਜ਼ ਪਲੂਜ਼ ਨਹੀਂ, ਭੱਜੋ ਇੱਥੋਂ, ਜਾਓ। ਹਾਂ, ਦੇਖਿਆ ਫਿਰ ਸਰਦਾਰ ਦਾ ਰੂਪ। ਕੰਮ ਕਰੋ ਤੁਸੀਂ ਆਪਣਾ। ਨੀਂਦ ਆਈ ਹੈ ਮੈਨੂੰ। ਮੁੰਡੇ ਦਾ ਦਿਲ ਟੁੱਟ ਜੂ, ਮੁੰਡੇ ਦਾ ਦਿਲ ਟੁੱਟ ਜੂ। ਮੈਂ ਕਿਹਾ ਜੀ, ਲੱਤਾਂ ਤਾਂ ਮੈਂ ਠੀਕ ਘੁੱਟ ਰਿਹਾ ਨਾ। ਹੁਣ ਤਾਂ ਤਜਰਬਾ ਹੋ ਗਿਆ ਮੈਨੂੰ ਲੱਤਾਂ ਘੁੱਟਣ ਦਾ। ਤਬੀਅਤ ਕਿੱਦਾਂ ਹੈ ਤੁਹਾਡੀ? ਪੈਰ ਚ ਬਹੁਤ ਦੁਖੀ ਜਾਂਦੇ ਨੇ। ਜੇ ਪੈਰ ਹਿਲਦੇ ਜੁਲਦੇ ਰਹਿਣ ਨਾ ਫੇਰ ਨੀ ਦੁਖਦੇ ਹੁੰਦੇ। ਹਲਾ ਲਿਆ ਕਰੋ ਕਦੇ ਕਦਾਰ ਆਪਣੇ ਹੱਥ ਪੈਰ ਵੀ। ਇੱਥੋਂ ਕੁੱਟੋ, ਪਿੰਨੀਆਂ ਵੀ ਬਹੁਤ ਦੁਖਦੀਆਂ ਨੇ। ਇੱਥੋਂ? ਹਾਂ ਇੱਥੋਂ। ਠੀਕ ਹੈ, ਇੱਥੋਂ ਕੁੱਟ ਦਿੰਦੇ। ਮੂਡ ਕਿੱਦਾਂ ਹੈ ਅੱਜ ਤੁਹਾਡਾ? ਕੀ? ਨਹੀਂ ਨਹੀਂ, ਮੇਰੇ ਕਹਿਣ ਦਾ ਮਤਲਬ ਹੈ ਮੂੰਹ ਕਿੱਦਾਂ ਹੈ ਤੁਹਾਡਾ? ਕੱਲ ਕੌੜਾ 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 ਜਿਹਾ ਸੀ ਨਾ ਕੱਲ, ਅੱਜ ਵੀ ਇਸ ਤਰ੍ਹਾਂ ਹੀ ਹੈ। ਹੋਰ ਕਿੰਨੇ ਕੁ ਦਿਨ ਰਹੇਗਾ ਇਸੇ ਤਰ੍ਹਾਂ? ਸ਼ਾਇਦ ਲਿਆਵਾਂ ਤੁਹਾਡੇ ਵਾਸਤੇ। ਡੈਡ, ਲੱਗਦਾ ਕੁੜੀਆਂ ਆ ਗਈਆਂ। ਠੀਕ ਹੋ ਕੇ ਬੈਠੋ, ਪਰੇ ਹੋ ਕੇ। ਆ ਜਾ ਬੱਚਿਓ, ਆ ਜਾ। ਡੈਡ, ਡੈਡ, ਡੈਡ। ਆ ਦੱਸੋ। ਡੈਡ, ਅਸੀਂ ਮੁੰਡਿਆਂ ਨਾਲ ਵਿਆਹ ਨਹੀਂ ਕਰਾਉਣਾ। ਵਿਆਹ ਤਾਂ ਮੁੰਡਿਆਂ ਨਾਲ ਹੀ ਹੋਣਾ ਹੈ, ਸਾਡੇ ਇੱਥੇ ਕਲਚਰ ਹੀ ਨਹੀਂ ਹੈ ਬਈ ਕੁੜੀਆਂ ਕੁੜੀਆਂ ਨਾਲ ਵਿਆਹ ਕਰਾਉਣ। ਹੋਰ ਜਿਹਦੇ ਨਾਲ ਮਰਜ਼ੀ ਕਰਾ ਦੋ, ਉਹ ਫੋਟੋ ਵਾਲਿਆਂ ਨਾਲ ਨਹੀਂ ਕਰਾਉਣਾ। ਕੋਈ ਖਰਾਬੀ ਹੈ ਫੋਟੋ 'ਚ? ਫੋਟੋ 'ਚ ਕੋਈ ਖਰਾਬੀ ਨਹੀਂ, ਮੁੰਡਿਆਂ 'ਚ ਖਰਾਬੀ ਹੈ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕੁੜੀਆਂ ਨੂੰ ਪੁੱਛ ਲੈਂਦੇ ਤੁਸੀਂ। ਪੁੱਛ ਕੇ ਹੀ ਹਾਂ ਕੀਤੀ ਹੈ ਮੁੰਡੇ ਵਾਲਿਆਂ ਤੋਂ? ਡੈਡ ਪਲੀਜ਼ ਨਾ ਕਰ ਦੋ, ਪਲੀਜ਼। ਇੱਦਾਂ ਕਿੱਦਾਂ ਕਰਦਾ ਮੈਂ ਨਾ? ਸਾਡੀ ਵੀ ਕੋਈ ਇੱਜ਼ਤ ਹੈ, ਮੈਂ ਜ਼ੁਬਾਨ ਦਿੱਤੀ ਹੈ, ਕੱਲ ਦਾ ਟਾਈਮ ਦਿੱਤਾ ਹੈ। ਜਾਓ, ਜਾ ਕੇ ਸੋ ਜਾਓ ਆਪਣੇ ਕਮਰੇ 'ਚ। ਡੈਡ ਪਲੀਜ਼। ਓਏ ਕੋਈ ਪਲੀਜ਼ ਪਲੂਜ਼ ਨਹੀਂ, ਭੱਜੋ ਇੱਥੋਂ, ਜਾਓ। ਹਾਂ, ਦੇਖਿਆ ਫਿਰ ਸਰਦਾਰ ਦਾ ਰੂਪ। ਕੰਮ ਕਰੋ ਤੁਸੀਂ ਆਪਣਾ। ਨੀਂਦ ਆਈ ਹੈ ਮੈਨੂੰ। ਮੁੰਡੇ ਦਾ ਦਿਲ ਟੁੱਟ ਜੂ, ਮੁੰਡੇ ਦਾ ਦਿਲ ਟੁੱਟ। ਕੀ ਹੋਇਆ, ਕੀ ਹੋਇਆ, ਕੀ ਹੋਇਆ ਥਾਣੇਦਾਰ ਸਾਹਿਬ, ਕੀ ਹੋਇਆ? ਨਾ ਮੈਨੂੰ ਕੀ ਪਤਾ ਕੀ ਹੋਇਆ, ਬਾਹਰੋਂ ਤਾਂ ਤੁਸੀਂ ਆਏ, ਤੁਸੀਂ ਦੱਸੋ ਕੀ ਹੋਇਆ। ਡੈਡੀ, ਡੈਡੀ, ਡੈਡੀ। ਇਹ ਤੁਹਾਡੀਆਂ ਕੁੜੀਆਂ? ਜ਼ਾਹਰ ਜੀ ਗੱਲ ਹੈ, ਜੇ ਕੁੜੀਆਂ ਮੈਨੂੰ ਡੈਡੀ ਡੈਡੀ ਕਹਿ ਰਹੀਆਂ ਤਾਂ ਮੈਂ ਇਹਨਾਂ ਦਾ ਫੁੱਫੜ ਤਾਂ ਲੱਗ ਨਹੀਂ ਸਕਦਾ। ਕਿਉਂ ਅੰਦਰ ਕੀਤੀਆਂ ਕੁੜੀਆਂ? ਤਾਂ ਕਿ ਥਾਣੇ ਦੀ ਲੁੱਕ ਗਲੈਮਰਸ ਲੱਗੇ, ਕੁਟਾਪਾ ਚਾੜਿਆ ਮੁੰਡੇ ਨੂੰ, ਤਾਂ ਕੀਤੀਆਂ ਨੇ ਅੰਦਰ। ਅੱਛਾ, ਉਸ ਮੁੰਡੇ ਨੂੰ? ਹਾਂ, ਉਹ ਵੀ ਮੇਰੀ ਗਲਤੀ ਹੈ। ਹੈਂ, ਫਿਰ ਇਹ ਦੋਨੇ ਕੁੜੀਆਂ ਉਹਦੀਆਂ ਭੈਣਾਂ ਲੱਗੀਆਂ? ਥਾਣੇਦਾਰ ਸਾਹਿਬ, ਮੈਂ ਕਦੋਂ ਕਿਹਾ ਭੈਣਾਂ ਲੱਗੀਆਂ? ਤੁਸੀਂ ਆਪੇ ਹੁਣੇ ਤਾਂ ਕਹਿ ਕੇ ਹਟੇ ਹੋ ਸਰਦਾਰ ਸਾਹਿਬ ਵੀ ਉਹ ਮੁੰਡਾ ਵੀ ਤੁਹਾਡੀ ਓ ਗਲਤੀ ਹੈ। ਉਹ ਥਾਣੇਦਾਰ ਸਾਹਿਬ, ਤੁਸੀਂ ਸਮਝ ਨਹੀਂ ਰਹੇ, ਮੇਰੇ ਕਹਿਣ ਦਾ ਮਤਲਬ ਹੈ ਕਿ ਉਸ ਮੁੰਡੇ ਨਾਲ ਮੈਂ ਆਪਣੀਆਂ ਕੁੜੀਆਂ ਦਾ ਰਿਸ਼ਤਾ ਕਰਕੇ ਬਹੁਤ ਵੱਡੀ ਗਲਤੀ ਕੀਤੀ ਹੈ। ਗਲਤੀ ਮੰਨਦੇ ਹੋ ਨਾ ਡੈਡ? ਮੈਂ ਤਾਂ ਤੁਹਾਨੂੰ ਪੈਦਾ ਕਰਨ ਦੀ ਵੀ ਗਲਤੀ ਮੰਨਦਾ। ਹੁਣ ਤਾਂ ਪਤਾ ਨਹੀਂ ਕਿੰਨੀਆਂ ਖਰਾਬੀਆਂ ਹੋ ਗਈਆਂ ਹੋਣਗੀਆਂ, ਪਰ ਹਸਪਤਾਲ ਜਾਣ ਤੋਂ ਪਹਿਲਾਂ ਨਾ ਮੁੰਡੇ 'ਚ ਕੀ ਖਰਾਬੀ ਸੀ ਬਈ?
ਉਹ ਆਪਣੇ ਮਾਂ ਪਿਓ ਦਾ ਇਕਲੌਤਾ ਮੁੰਡਾ ਸੀ ਤੇ ਅਸੀਂ ਵਿਆਹ ਉੱਥੇ ਕਰਾਉਣਾ ਜਿੱਥੇ ਦੋ ਸਕੇ ਭਰਾ ਹੋਣ। ਓਏ ਹੁਣ ਮੈਂ ਸਕੇ ਭਰਾ ਕਿੱਥੋਂ ਲਿਆਵਾਂ? ਥਾਣੇਦਾਰ ਸਾਹਿਬ ਇੱਕ ਮਿੰਟ ਗੱਲ ਸੁਣਿਆ। ਦੱਸੋ ਤੁਹਾਡਾ ਵਿਆਹ ਹੋ ਗਿਆ? ਨਹੀਂ ਜੀ। ਤੁਹਾਡਾ ਕੋਈ ਸਕਾ ਭਰਾ ਹੈ? ਸਕਾ ਭਰਾ ਤਾਂ ਹੈ ਨੀ, ਪਰ ਮੈਂ ਡਬਲ ਰੋਲ ਬਹੁਤ ਵਧੀਆ ਕਰ ਲੈਂਦਾ। ਉਹ ਵੀ ਟ੍ਰਿਪਲ ਰੋਲ ਬੜਾ ਵਧੀਆ ਕਰਦਾ ਹੁੰਦਾ ਸੀਗਾ। ਕੌਣ? ਜੋ ਹਸਪਤਾਲ ਵਿੱਚ ਹੈ। ਓ ਚਲੋ ਕੋਈ ਗੱਲ ਨੀ, ਹੁਣ ਪਹਿਲਾਂ ਤਾਂ ਕੁੜੀਆਂ ਛੱਡੋ ਤੁਸੀਂ। ਥਾਣੇ ਆ ਕੇ ਤਾਂ ਮੇਰਾ ਦਿਮਾਗ ਬੰਦ ਹੋ ਜਾਂਦਾ ਹੈ, ਤੁਹਾਡਾ ਪਤਾ ਨੀ ਕਿਵੇਂ ਚੱਲਦਾ ਹੈ। ਯੂ ਆਰ ਰਾਈਟ। ਚੁੰਨੂ ਮੁੰਨੂ ਨਹੀਂ ਨਹੀਂ ਤੁਸੀਂ ਨੀ, ਕੁੜੀਆਂ ਦਾ ਕੰਮ ਹੈ ਆਪਣਾ। ਨਿਸ਼ਾ ਰਾਣੀ ਜੀ ਜੀ ਜਨਾਬ, ਸੁਣੇ ਸੁਣੇ ਕੁੜੀ ਨੂੰ ਬਾਹਰ ਕੱਢੋ। ਸੁਣੇ ਲਓ ਸਾਲੋ, ਤੁਸੀਂ ਦੇਖਦੇ ਕਿ ਉਹ ਦੁੱਧਰੂ ਪਤੀ ਲਾਓ ਜਾ ਕੇ ਕਮਾਲ ਕਰੀ ਜਾਂਦੇ ਹੋ। ਤੁਸੀਂ ਚਾਹ ਦੇ ਨਾਲ ਕੁਛ ਖਾਓਗੇ? ਡੈਡੀ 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 ਗੱਡੀ BMW ਚੱਕੀ ਫਿਰਦਾ, ਅਕਲ ਕੜੂਕੇ ਜਿੰਨੀ ਵੀ ਨਹੀਂ। ਖੈਰ ਸਾਲਾ ਸਮਝਦਾ ਕੀ ਆ? ਕਾਰ ਤਾਂ ਲੈ ਲਈ, ਚਲਾਉਣੀ ਸਿੱਖਣੀ ਤੇਰੇ ਪਿਓ ਨੇ ਆ। ਓਏ ਪਿਓ ਤੱਕ ਨਾ ਪਹੁੰਚੀ, ਦਿਸਦਾ ਨੀ ਅੰਨਾ? ਜੇ ਅੰਨਾ ਹੁੰਦਾ ਤੇਰੇ ਵਿੱਚ ਨਾ ਵੱਜਦਾ? ਵਿੱਚ ਵੱਜ ਕੇ ਦੇਖ ਲੈ, ਜੇ ਮਾਂ ਦਾ ਦੁੱਧ ਪੀਤਾ ਹੈ। ਮੈਂ ਤਾਂ ਵੇਰਕਾ ਦਾ ਪੀਤਾ। ਉਹ ਜੇ ਤੂੰ ਵੇਰਕਾ ਦਾ ਪੀਤਾ ਹੈ ਨਾ, ਤਾਂ ਮੈਂ ਵੀ ਦੋਜੀਆਂ ਦਾ ਪੀਤਾ ਹੈ। ਹੁਣੀ ਹੋ ਜਾਊ ਫੈਸਲਾ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ। ਇਹ ਤਾਂ ਸਾਰੀ ਦੁਨੀਆਂ ਨੂੰ ਪਤਾ ਕਿ ਵੇਰਕਾ ਦਾ ਦੁੱਧ ਤੇ ਦੋਜੀਆਂ ਦਾ ਪਾਣੀ। ਆ ਜਾ ਫਿਰ ਆ ਜਾ। ਹਲੇ ਵੀ ਪਛਾਣਨ ਚ ਕੋਈ ਢਿੱਲ? ਜੇ ਇਹ ਗੱਲ ਆ ਫਿਰ ਵੇਖਦਾ ਕੀ ਆ ਪਾ ਜੱਫੀ ਸਰਜੀਤ ਗਿੱਲ। ਉਹ ਸੰਧੂ ਕਿੱਥੇ ਚਲਾ ਗਿਆ ਸੀ ਤੂੰ? ਉਹ ਯਾਰ ਸੰਧੂ ਨੇ ਕਿਹੜੇ ਢੱਠੇ ਖੂਹ ਚ ਜਾਣਾ ਸੀ, ਸੰਧੂ ਤਾਂ ਇੱਥੇ ਹੀ ਆ। ਤੂੰ ਦੱਸ, ਜਿਵੇਂ ਕਹਿੰਦੇ ਹੁੰਦੇ ਆ ਕੀ ਨਾ, ਲਿਪਤੀ ਭੜੋਲੇ ਵਿੱਚ ਪਾ ਕੇ ਨੀ ਮਿਲਣੋ ਵੀ ਰਹਿ ਗਈ ਜੱਟੀਏ। ਪਰ ਯਾਰ ਤੂੰ ਮੈਨੂੰ ਪਛਾਣਨ ਚ ਇੰਨੀ ਦੇਰ ਕਿਉਂ ਲਾਤੀ? ਉਹ ਯਾਰ ਦੇਰ ਤਾਂ ਹੋ ਗਈ, ਤੇਰੀਆਂ ਅੱਖਾਂ ਪਹਿਲਾਂ ਬਿੱਲੀਆਂ ਨੀ ਸੀਗੀਆਂ? ਸੀਗੀਆਂ ਯਾਰ, ਪਰ ਹੁਣ ਮੈਂ ਲੈਂਸ ਪਵਾ ਲਏ। ਉਹ ਕਿਉਂ? ਐਵੇਂ ਲੋਕੀ ਰਿਮਾਰਕਸ ਦੇਣੋਂ ਨੀ ਹਟਦੇ ਸੀ, ਕਹਿੰਦੇ ਬਿੱਲਾ ਬੰਦਾ ਥੋੜਾ ਖਚਰਾ ਹੁੰਦਾ। ਸੰਧੂ ਤੇਰੀਆਂ ਉਹੀ ਗੱਲਾਂ। ਉਹ ਲੋਕੀ ਮੇਰੀਆਂ ਗੱਲਾਂ ਤੇ ਹੀ ਤਾਂ ਮਰਦੇ ਆ, ਸਰਾਖੇ ਤਾਂ ਹੋਰ ਵੀ ਬਥੇਰੇ ਤੁਰੇ ਫਿਰਦੇ ਚੰਡੀਗੜ੍ਹ ਚ। ਯਾਰ ਏਦਾਂ ਨੀ ਸਵਾਦ ਆਣਾ, ਤੇਰੇ ਨਾਲ ਖੁੱਲ ਕੇ ਗੱਲਾਂ ਕਰਨੀਆਂ ਨਾ। ਹੁਣ ਸੜਕ ਤੇ ਹੀ ਕਰਨੀਆਂ ਗੱਲਾਂ, ਉੱਥੇ ਹੀ ਕਰੀ ਦੀਆਂ ਜਿਹੜੀ ਜਗ੍ਹਾ ਗੱਲਾਂ ਕਰਨ ਲਈ ਬਣੀ ਹੁੰਦੀ ਆ। ਚੱਲ ਫਿਰ ਚੱਲੀਏ। ਚਲੋ, ਪਰ ਐਂ ਦੱਸ ਕਿ ਤੇਰੇ ਵਾਲੀ BMW ਚ ਚੱਲਣਾ ਕਿ ਮੇਰੇ ਵਾਲੀ? ਯਾਰ ਮੈਂ ਕਹਿੰਦਾ ਆਪਾਂ ਰਿਕਸ਼ੇ ਤੇ ਨਾ ਚੱਲੀਏ। ਵਟ ਆਈਡੀਆ, ਨਾ ਚਿੱਟੀ ਨਾ ਕਾਲੀ, ਯਾਰਾਂ ਦੀ ਉਹੀ ਸ਼ਾਹੀ ਸਵਾਰੀ। ਚੀਅਰਸ। ਹਾਂ ਵੇ ਸ਼ਮਸ਼ੇਰ, ਅੱਜ ਕੱਲ ਕਿਹੜਾ ਬਿਜ਼ਨਸ ਰਨ ਕਰਦਾ? ਨਿਰਵਾਣਾ ਗ੍ਰੀਨਜ਼ ਰੀਅਲ ਐਸਟੇਟ ਦਾ ਨਾਂ ਸੁਣਿਆ? ਹਾਂ ਬਹੁਤ ਸੁਣਿਆ। ਬਸ ਦੱਸਦੀ ਆ। ਵਾਹ ਵੇ ਵਾਹ, ਫਿਰ ਕਿਹੋ ਜਿਹਾ ਕੰਮ ਚੱਲ ਰਿਹਾ ਪ੍ਰਾਪਰਟੀ ਦਾ? ਕਾਹਦੀ ਪ੍ਰਾਪਰਟੀ, ਅੱਜ ਕੱਲ ਜਿੱਦਾਂ ਦਾ ਕੰਮ ਕਰਦੇ ਆ ਸਾਰੀ ਸੋਚ ਵੀ ਉਦਾਂ ਦੀ ਹੋਈ ਹੋਈ ਆ। ਕਿਉਂ, ਕੀ ਹੋ ਗਿਆ? ਪਿਛਲੇ ਹਫ਼ਤੇ ਮੈਂ ਭੁੱਲਰ ਨਾਲ ਹੀਰ ਰਾਂਝਾ ਫਿਲਮ ਦੇਖਣ ਚਲਿਆ ਗਿਆ। ਹਾਂ, ਫਿਲਮ ਦੇ ਵਿੱਚ ਹੀਰ ਜਦੋਂ ਸੈਦੇ ਦੀ ਡੋਲੀ ਚੜ੍ਹਨ ਲੱਗੀ, ਮੈਂ ਭੁੱਲਰ ਨੂੰ ਕਿਹਾ, ਮੈਂ ਕਿਹਾ ਭੁੱਲਰਾ ਸਾਲਾ ਸੈਦਾ ਬੜਾ ਬੇਵਕੂਫ ਆ। ਕਹਿੰਦਾ ਕਿਉਂ? ਮੈਂ ਕਿਹਾ ਜਦ ਇਹਨੂੰ ਪਤਾ ਵੀ ਡਿਸਪਿਊਟਡ ਪ੍ਰਾਪਰਟੀ ਆ, ਤੂੰ ਸਾਲਾ ਜ਼ਰੂਰ ਵਿੱਚ ਪੰਗਾ ਲੈਣਾ। ਸੰਧੂ ਤੇਰੀਆਂ ਗੱਲਾਂ ਉਹੀ ਜਿਹੀਆਂ ਹੀ ਰਹੀਆਂ। ਯਾਦ ਹੈ ਤੈਨੂੰ ਕਿੰਨੇ ਵਧੀਆ ਸੀਗੇ ਸਾਡੇ ਕਾਲਜ ਦੇ ਦਿਨ? ਕੋਈ ਸ਼ੱਕ ਨਹੀਂ, ਨਾ ਕੋਈ ਫਿਕਰ ਨਾ ਕੋਈ ਫਾਕਾ, ਕਿੰਨਾ ਇੰਜੋਏ ਕਰਦੇ ਸੀਗੇ, ਪ੍ਰਿੰਸੀਪਲ ਦੀਆਂ ਝਿੜਕਾਂ, ਕੁੜੀਆਂ ਦਾ ਝਾਕਾ। ਤੂੰ ਹੁਕਮ ਕਰ ਗਿੱਲਾ, ਤੈਨੂੰ ਦੁਬਾਰਾ ਕਾਲਜ ਐਡਮਿਸ਼ਨ ਦਵਾ ਦਈਏ, ਪਿਛਲੇ ਬੈਂਚ ਤੇ ਬੈਠ ਕੇ ਤਾੜਿਆ ਕਰਾਂਗੇ ਦੋਵੇਂ ਵੀਰ ਕੁੜੀਆਂ। ਇੱਧਰ ਬਾਹਰ ਮੈਂ ਕੁੜੀਆਂ ਤਾੜੀ ਜਾਵਾਂ, ਘਰ ਗਏ ਨੂੰ ਮੇਰੀਆਂ ਕੁੜੀਆਂ ਮੈਨੂੰ ਤਾੜੀ ਜਾਣ। ਹੈ ਕਿੰਨੀਆਂ ਕੁੜੀਆਂ ਨੇ ਤੇਰੀਆਂ? ਸੁੱਖ ਨਾਲ ਦੋ ਹੈ। ਕਮਾਲ ਹੈ, ਮੇਰੇ ਵੀ ਦੋ ਕਾਕੇ ਨੇ ਦੁੱਖ ਨਾਲ। ਸੁਖੀ ਸਾਂਦੀ ਦੁੱਖ ਨਾਲ ਕਿਉਂ? ਦੁੱਖ ਜਾਂ ਦੁੱਖ, ਇਹਦੇ ਨਾਲ ਤਾਂ ਰੱਬ ਮੈਨੂੰ ਦੋ ਕੁੜੀਆਂ ਦੇ ਦਿੰਦਾ, ਮੈਂ ਉਹਨਾਂ ਦੀ ਜ਼ਿੰਮੇਵਾਰੀ ਨਿਭਾ ਕੇ ਘੱਟੋ ਘੱਟ ਫਾਰਗ ਤਾਂ ਹੋ ਜਾਂਦਾ। ਮੇਰੀਆਂ ਵਾਲੀਆਂ ਸਾਂਭ ਕੇ ਦੇਖ ਲੈ, ਜੇ ਤੈਨੂੰ ਨਾ ਫਾਰਗ ਕਰ ਦੇਣ ਤਾਂ ਮੈਨੂੰ ਗਿੱਲ ਸੁਰਜੀਤ ਨਾ ਕਹੀਂ। ਇਹੀ ਜੀ ਕਿਹੜੀ ਗੱਲ ਹੈ ਉਹਨਾਂ 'ਚ? ਯਾਰ ਕੀ ਦੱਸਾਂ, ਉਹਨਾਂ ਦੇ ਕੋਈ ਵੀ ਮੁੰਡਾ ਨੱਕ ਥੱਲੇ ਨਹੀਂ ਆਉਂਦਾ। ਕਹਿੰਦੀ ਹੈ ਵਿਆਹ ਕਰਾਵਾਂਗੀਆਂ ਤਾਂ ਦੋ ਸਕੇ ਭਰਾਵਾਂ ਨਾਲ, ਨਹੀਂ ਤਾਂ ਨਹੀਂ ਕਰਾਉਣਾ। ਲੱਗ ਲਾ ਸਮਝ ਲਾ ਫਿਰ ਤੇਰੀਆਂ ਕੁੜੀਆਂ ਨੂੰ ਰਿਸ਼ਤਾ ਮਿਲ ਗਿਆ। ਪਰ ਮੁੰਡੇ ਕਿੱਥੇ ਹੈ? ਮੇਰੀ ਜੇਬ 'ਚ। ਤੇਰੀ ਜੇਬ 'ਚ?
ਆਨੇ ਮੁੰਡੇ ਮੁੰਡੇ ਪੰਜਾਬੀ ਇਹ ਤਾਂ ਸਾਲੇ ਲੋਫਰ ਜੇ ਲੱਗਦੇ ਮੈਨੂੰ ਮੇਰੇ ਨੇ ਕਿਹੜਾ ਸਾਲਾ ਕਹਿੰਦਾ ਇਹ ਲੋਫਰ ਹੈ ਇਹ ਤਾਂ ਮੈਨੂੰ ਸ਼ਕਲੋ ਹੀ ਖਾਨਦਾਨੀ ਲੱਗਦੇ ਉਹ ਕਿਸੇ ਨੇ ਕਿਹਾ ਨਹੀਂ ਹੈ ਬਈ ਮਾਂ ਪਤੀ ਪਿਤਾ ਪਰ ਕੋੜਾ ਬਹੁਤ ਨਹੀਂ ਤਾਂ ਥੋੜਾ ਥੋੜਾ ਬਸ ਇਹਨਾਂ ਦੀ ਵੀ ਇਹੀ ਜ਼ਿੱਦ ਆ ਕਿ ਅਸੀਂ ਵਿਆਹ ਕਰਾਉਣਾ ਤਾਂ ਦੋ ਸਕੀਆਂ ਭੈਣਾਂ ਨਾਲ ਹੀ ਕਰਾਉਣਾ ਨਹੀਂ ਕਰਾਉਣਾ ਹੀ ਨਹੀਂ ਅੱਛਾ ਦੋ ਸਕੀਆਂ ਭੈਣਾਂ ਨਾ ਦੋ ਸਕੀਆਂ ਭੈਣਾਂ ਤਾਂ ਮੇਰੀ ਜੇਬ 'ਚ ਆ ਦੇਖ ਦੋ ਸਕੀਆਂ ਭੈਣਾਂ ਇਹ ਤਾਂ ਮੈਨੂੰ ਸ਼ਕਲੋ ਹੀ ਪਰਚੀਟੀਆਂ ਜਿਹੀਆਂ ਲੱਗਦੀਆਂ ਦਾਸ ਦੀਆਂ ਧੀਆਂ ਹੈ ਕਿਹੜਾ ਸਾਲਾ ਕਹਿੰਦਾ ਪਰਚੀਟੀਆਂ ਨੇ ਆ ਮੈਂ ਤਾਂ ਦੂਰੋਂ ਹੀ ਸ਼ਕਲ ਪਛਾਣ ਕੇ ਦੱਸਦਾ ਸੀ ਕਿ ਕਿਸੇ ਹੋਰ ਦੀਆਂ ਧੀਆਂ ਹੋ ਹੀ ਨਹੀਂ ਸਕਦੀਆਂ ਉਹ ਕਹਿੰਦੇ ਨਹੀਂ ਹੁੰਦੇ ਵੀ ਸੂਲਾਂ ਜੰਮਦੀਆਂ ਦੇ ਤਿੱਖੇ ਮੂੰਹ ਹੁੰਦੇ ਫਿਰ ਤਾਂ ਸੰਧੂ ਆਪਣੀ ਦੋਸਤੀ ਰਿਸ਼ਤੇਦਾਰੀ 'ਚ ਬਦਲ ਗਈ ਇਸੇ ਖੁਸ਼ੀ 'ਚ ਮੇਰੇ ਵੱਲੋਂ ਚੀਅਰਸ ਸੰਧੂਆ ਵਿਆਹ 'ਚ ਦਾਰੂ ਵੀ ਤੇਰੀ ਹੀ ਹੋਏਗੀ ਮੁੰਡੇ ਮੇਰੇ ਨੇ ਪੌਂਟੀ ਚੱਡਾ ਦੇਣੀ ਨਹੀਂ ਪਰ ਦਾਰੂ ਤਾਂ ਮੁੰਡੇ ਵਾਲਿਆਂ ਦੀ ਹੁੰਦੀ ਹੈ ਵਿਆਹ 'ਚ ਜੇ ਇਹ ਗੱਲ ਹੈ ਫਿਰ ਗਾਉਣ ਵਾਲੀ ਕੁੜੀ ਵਾਲਿਆਂ ਦੀ ਹੁੰਦੀ ਹੈ ਠੀਕ ਹੈ ਚੀਅਰਸ ਚੀਅਰਸ